अरविंद केजरीवाल की मनीए तो उन्होंने कहना है कि जो जिन्हों भी लोग वध वोटा पाएंगे वध नाम लैणगे उसनों ही मुख्यमंत्री का चेहरा ऐलाना जाएगा। अज जिला गुरदासपुर के शहर बटाले दे विच हाँ, उत्थे दे लोगों की राय जानते हैं कि ये सही है भगवंत मान नूं मुख्यमंत्री का चेहरा ऐलाना चाहिए है या फिर नहीं। पार्टी के वर्करी की गल करिए तो भगवंत मान डिजर्व करता है। भगवंत मान ने बहुत ही जिंदा रखा समझ लो आप नूं। जैसे मैं अपने तौर पर विचार यह दियांगा, साडा भगवंत मान बहुत काम कर रहा पंजाब दे विच। देखो जिहड़ा पार्लीमेंट दे विच पूरा इको बंदा होण दे नाते पार्लीमेंट नूं बाहर कढ़वा दिंदा। भगवंत मान नूं लाना चाहिए कारण है, वेख लो वो तो कोई प्रैशन नहीं हैगी, बाकी तुहाडे सामने ही, बाकी पार्टियां दे वेख लो झांती मार के उन्हां वल वेख लो। ਕਿਹੜੀ ਕਿਹੜੀ ਕੁਆਲਿਟੀ ਐਸੀ ਆ ਕਿ ਜਿਹਦੇ ਨਾਲ ਮੁੱਖ ਮੰਤਰੀ ਬਣ ਕੇ ਅਗਰ 2022 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਆ ਤਾਂ ਭਗਵੰਤ ਮਾਨ ਪੰਜਾਬ ਨੂੰ ਅੱਗੇ ਲੈ ਕੇ ਜਾ ਸਕਦੇ। ਸਤਿ ਸ਼੍ਰੀ ਅਕਾਲ, ਸਕਰੋਲ ਪੰਜਾਬ ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਨਿਤਿਨ ਲੁਥਰਾ। 2017 ਦੇ ਵਿੱਚ ਜਦੋਂ ਚੋਣਾਂ ਸੀ ਤੇ ਆਮ ਆਦਮੀ ਪਾਰਟੀ ਨੇ ਮੁੱਖ ਮੰਤਰੀ ਦਾ ਚਿਹਰਾ ਨਹੀਂ ਸੀ ਐਲਾਨਿਆ। ਹੁਣ 2022 ਦੀਆਂ ਚੋਣਾਂ ਆ ਗਈਆਂ ਨੇ ਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ ਨੇ ਗੱਲ ਆਖ ਦਿੱਤੀ ਹੈ ਕਿ ਮੁੱਖ ਮੰਤਰੀ ਦਾ ਚਿਹਰਾ ਜੋ ਹੋਏਗਾ ਉਹ 2022 ਦੀਆਂ ਚੋਣਾਂ 'ਚ ਆਮ ਆਦਮੀ ਪਾਰਟੀ ਲਈ ਪੰਜਾਬ ਦੇ ਲੋਕਾਂ ਦੀ ਪਸੰਦ ਹੋਏਗੀ। ਇਸ ਲਈ ਉਹਨਾਂ ਨੇ ਟੈਲੀਫੋਨ ਨੰਬਰ ਵੀ ਦੇ ਦਿੱਤੇ ਨੇ। ਅਰਵਿੰਦ ਕੇਜਰੀਵਾਲ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਜੋ ਜਿਹਨੂੰ ਵੀ ਲੋਕ ਵੱਧ ਵੋਟਾਂ ਪਾਣਗੇ ਵੱਧ ਨਾਮ ਲੈਣਗੇ ਉਸਨੂੰ ਹੀ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਜਾਏਗਾ। ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਸ਼ਹਿਰ ਬਟਾਲੇ ਦੇ ਵਿੱਚ ਹਾਂ, ਉੱਥੇ ਦੇ ਲੋਕਾਂ ਦੀ ਰਾਏ ਜਾਣਦੇ ਹਾਂ ਕਿ ਇਹ ਸਹੀ ਹੈ ਕਿ ਜੋ ਟੈਲੀਫੋਨ ਨੰਬਰ ਦਿੱਤੇ ਨੇ ਕਿ ਭਗਵੰਤ ਮਾਨ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨਣਾ ਚਾਹੀਦਾ ਹੈ ਜਾਂ ਫਿਰ ਨਹੀਂ, ਜਾਂ ਫਿਰ ਜਿਹੜਾ ਤਰੀਕਾ ਅਪਣਾਇਆ ਹੈ ਕਿ ਇਹ ਠੀਕ ਹੈ। ਗੱਲ ਕਰ ਲੈਂਦੇ ਇੱਥੇ ਦੇ ਵਪਾਰੀ ਵਰਗ ਨਾਲ ਪਹਿਲਾਂ, ਉਸ ਤੋਂ ਬਾਅਦ ਵੱਖੋ ਵੱਖ ਲੋਕਾਂ ਨਾਲ ਗੱਲ ਕਰਾਂਗੇ। ਕੀ ਨਾਮ ਹੈ ਜੀ? ਸੰਜੀਵ ਖੋਸਲਾ। ਸੰਜੀਵ ਜੀ, ਜਿਹੜਾ ਆਮ ਆਦਮੀ ਪਾਰਟੀ ਨੇ ਇੱਕ ਤਰੀਕਾ ਲੱਭਿਆ ਮੁੱਖ ਮੰਤਰੀ ਦਾ ਚਿਹਰਾ ਲੱਭਣ ਲਈ, ਟੈਲੀਫੋਨ ਨੰਬਰ ਦੇ ਦਿੱਤੇ ਨੇ ਕਿ ਜਿਨ੍ਹਾਂ ਦੇ ਵੱਧ ਨਾਂ ਲਿਆ ਜਾਏਗਾ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਜਾਏਗਾ, ਕਿ ਭਗਵੰਤ ਮਾਨ ਨੂੰ ਐਲਾਨਣਾ ਚਾਹੀਦਾ ਕਿ ਜਾਂ ਫਿਰ ਜਿਹੜਾ ਉਹਨਾਂ ਨੇ ਇਹ ਤਰੀਕਾ ਲੱਭਿਆ ਇਹ ਠੀਕ ਆ? ਦੇਖੋ ਜੇ ਪਾਰਟੀ ਦੇ ਵਰਕਰੀ ਦੀ ਗੱਲ ਕਰੀਏ ਤਾਂ ਭਗਵੰਤ ਮਾਨ ਡਿਜ਼ਰਵ ਕਰਦਾ ਹੈ। ਭਗਵੰਤ ਮਾਨ ਨੇ ਬਹੁਤ ਹੀ ਜਿੰਦਾ ਰੱਖਿਆ ਸਮਝ ਲਓ ਆਪ ਨੂੰ, ਚਾਹੇ ਅਸੀਂ ਨਹੀਂ ਉਹਦੇ ਵੋਟਰ ਸਪੋਰਟਰ, ਪਰ ਭਗਵੰਤ ਮਾਨ ਦੀ ਵਰਕਰੀ ਦੇ ਹਿਸਾਬ ਨਾਲ ਉਹ CM ਚਿਹਰਾ ਬਣਦੇ ਨੇ। ਬਾਕੀ ਹਾਈ ਕਮਾਂਡ ਜਿਹੜੀ ਹੁੰਦੀਆਂ ਨੇ ਇਹਨਾਂ ਨੇ ਟਾਲ ਮਟੋਲ ਕਰਨ ਲਈ ਇਹੋ ਜਿਹੇ ਫਾਰਮੂਲੇ ਰੱਖੇ ਹੁੰਦੇ ਨੇ ਤਾਂ ਜੋ ਆਪਣੇ ਗੱਲ ਤੋਂ ਬੁਲਾ ਲਾ ਕੇ ਅਤੇ ਲੋਕਾਂ ਦੇ ਗੱਲ 'ਚ ਪਾ ਦਿੱਤੀ ਜਾਏ, ਜਦਕਿ ਭਗਵੰਤ ਮਾਨ ਹੀ ਡਿਜ਼ਰਵ ਕਰਦਾ ਹੈ। ਨਹੀਂ, ਆਪਣੇ ਮੂੰਹੋਂ ਨਾ ਕੀਤੀ, ਲੋਕਾਂ ਕੋਲੋਂ ਕਰਾ ਲਈ ਗੱਲ, ਅਤੇ ਜੋ ਵੱਡੇ ਲੀਡਰ ਕਰਦੇ ਨੇ ਸੋ ਹੀ ਭਗਵੰਤ ਮਾਨ ਨਾਲ ਹੋ ਰਿਹਾ। ਇਹ ਆਮ ਵਰਗ ਹੈ, ਹੋਰ ਵੀ ਲੋਕਾਂ ਨਾਲ ਚੱਲ ਕੇ ਗੱਲ ਕਰਦੇ ਆ, ਉਹਨਾਂ ਦੀ ਕਿਰਾਏ ਇਹਨਾਂ ਦੀ ਮੰਨੀਏ ਤਾਂ ਇਹਨਾਂ ਦਾ ਕਹਿਣਾ ਹੈ ਕਿ ਹਾਈ ਕਮਾਂਡ ਟਾਲਾ ਮਟੋਲਾ ਕਰ ਰਹੀ ਆ ਭਗਵੰਤ ਮਾਨ ਨੂੰ ਮੁੱਖ ਮੰਤਰੀ ਦਾ ਚਿਹਰਾ ਨਾ ਐਲਾਨੇ, ਇਸ ਲਈ ਇਹ ਸਭ ਕੁਝ ਕੀਤਾ ਜਾ ਰਿਹਾ। ਹਰ ਵਰਗ ਨਾਲ ਗੱਲ ਕਰਾਂਗੇ, ਆਮ ਲੋਕਾਂ ਨਾਲ ਗੱਲ ਕਰਾਂਗੇ। ਕੀ ਨਾਮ ਹੈ ਜੀ? ਪਵਨ ਖੋਸਲਾ ਜੀ। ਪਵਨ ਜੀ, ਇਹ ਦੱਸੋ ਕਿ ਜਿਹੜਾ ਆਮ ਆਦਮੀ ਪਾਰਟੀ ਨੇ ਫਾਰਮੂਲਾ ਲੱਭਿਆ ਮੁੱਖ ਮੰਤਰੀ ਲੱਭਣ ਦਾ, ਕਿ ਟੈਲੀਫੋਨ ਨੰਬਰ ਦੇ ਦਿੱਤੇ ਉਹਨਾਂ ਨੇ, ਕਿਹਾ ਕਿ ਜਿਹਨੂੰ ਲੋਕ ਵੱਧ ਪਸੰਦ ਕਰਨਗੇ ਉਹਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨ ਦੇਵਾਂਗੇ, ਕਿ ਇਹ ਫਾਰਮੂਲਾ ਠੀਕ ਹੈ ਕਿ ਜਾਂ ਭਗਵੰਤ ਮਾਨ ਨੂੰ ਐਲਾਨਣਾ ਚਾਹੀਦਾ? ਦੇਖੋ ਜੀ, ਇਹ ਪਾਰਟੀ ਦੀਆਂ ਖੇਡਾਂ ਵਾ, ਮੇਰੀਆਂ ਨਹੀਂ ਖੇਡਾਂ। ਵੈਸੇ ਮੈਂ ਆਪਣੇ ਤੌਰ 'ਤੇ ਵਿਚਾਰ ਇਹ ਦਿਆਂਗਾ, ਸਾਡਾ ਭਗਵੰਤ ਮਾਨ ਬਹੁਤ ਕੰਮ ਕਰ ਰਿਹਾ ਪੰਜਾਬ ਦੇ ਵਿੱਚ। ਦੇਖੋ ਜਿਹੜਾ ਪਾਰਲੀਮੈਂਟ ਦੇ ਵਿੱਚ ਪੂਰਾ ਇੱਕੋ ਬੰਦਾ ਹੋਣ ਦੇ ਨਾਤੇ ਪਾਰਲੀਮੈਂਟ ਨੂੰ ਬਾਹਰ ਕਢਵਾ ਦਿੰਦਾ, ਇਸ ਕਰਕੇ ਭਗਵੰਤ ਮਾਨ ਕੋਈ ਐਡਾ ਮਾੜਾ ਨਹੀਂ। ਔਰ ਭਗਵੰਤ ਮਾਨ ਬਹੁਤ ਵਧੀਆ ਲੀਡਰ ਹੈ, ਉਹਨੂੰ ਬੋਲਣ ਦਾ ਪੂਰਾ ਹੈ। ਉਹ ਘਰ ਤੋਂ ਘਰ ਦੇਖੋ, ਜੇ ਉਹ 100 ਪੱਤਰਕਾਰ ਦਾ ਇਕੱਲਾ ਮੁਕਾਬਲਾ ਕਰ ਸਕਦਾ ਤਾਂ ਕਿੱਧਰੋਂ ਮਾੜਾ ਵਾ ਜੀ? ਉਹ ਭਗਵੰਤ ਮਾਨ ਬਹੁਤ ਵਧੀਆ, ਉਹ ਪੰਜਾਬ ਨੂੰ ਬਹੁਤ ਵਧੀਆ ਚਲਾ ਸਕਦਾ। ਹੋਰ ਵੀ ਲੋਕਾਂ ਕੋਲ ਚੱਲਾਂਗੇ, ਗੱਲਬਾਤ ਕਰਾਂਗੇ ਕੀ ਰਾਏ ਹੈ ਲੋਕਾਂ ਦੀ, ਕੀ ਆਖਦੇ ਨੇ ਲੋਕ। ਕੀ ਨਾਮ ਹੈ ਜੀ? ਹੀਰਾ ਲਾਲ ਜੀ। ਹੀਰਾ ਲਾਲ ਜੀ, ਜਿਸ ਤਰੀਕੇ ਨਾਲ ਮੁੱਖ ਮੰਤਰੀ ਦਾ ਚਿਹਰਾ ਲਾਲਣ ਲਈ ਆਮ ਆਦਮੀ ਪਾਰਟੀ ਨੇ ਟੈਲੀਫੋਨ ਨੰਬਰ ਦੇ ਦਿੱਤੇ, ਕਹਿੰਦੇ ਕਿ ਇਹ ਤਾਂ ਦੱਸੋ ਜਿਹੜਾ ਜਿਹਨੂੰ ਵੱਧ ਲੋਕ ਪਸੰਦ ਕਰਨਗੇ ਉਹਨੂੰ ਆਮ ਆਦਮੀ ਪਾਰਟੀ ਮੁੱਖ ਮੰਤਰੀ ਦਾ ਚਿਹਰਾ ਐਲਾਨ ਦੇਗੀ, ਇਹ ਫਾਰਮੂਲਾ ਠੀਕ ਆ ਕਿ ਜਾਂ ਫਿਰ ਭਗਵੰਤ ਮਾਨ ਨੂੰ ਐਲਾਨਣਾ ਚਾਹੀਦਾ ਸੀ? ਭਗਵੰਤ ਮਾਨ ਨੂੰ ਐਲਾਨਣਾ ਚਾਹੀਦਾ। ਕਾਰਨ ਹੈ, ਵੇਖ ਲਓ ਉਹਦੇ 'ਤੇ ਕੋਈ ਪ੍ਰੈਸ਼ਨ ਨਹੀਂ ਹੈਗੀ, ਬਾਕੀ ਤੁਹਾਡੇ ਸਾਹਮਣੇ ਹੀ ਹੈ, ਬਾਕੀ ਪਾਰਟੀਆਂ ਦੇ ਵੇਖ ਲਓ ਝਾਂਤੀ ਮਾਰ ਕੇ ਅਤੇ ਉਹਨਾਂ ਵੱਲ ਵੇਖ ਲਓ, ਤੁਹਾਨੂੰ ਆਪੇ ਸਾਹਮਣੇ ਪਤਾ ਲੱਗ ਜਾਣਾ।
की समझते हो कि क्वालिटी ऐसी आ कि जिद मुख्यमंत्री बन के अगर 2022 आम आदमी पार्टी की सरकार आँदी है तो भगवंत मान पंजाब अगे लैके जा सकते हैं। वेखो पहले तो स्कूल कॉलेज ज़्यादा मेडिकल जरा इतने कोई सहूलत है नहीं, किसी की अज डैथ हो जाए पिछे जी साढ़े इतने गोली वजी सी मुंडे को तो जयंतीपुर सुना आ गया है जी मुंडा दस जे साढ़े इतने बटाले दे विच पंजाब दे विच इहो जिहा माहौल होए तो इहो जिहा काम होए ही ना। एक जे सरकार 70 साल होस्पिटल नहीं बना सकी तो उन्हें की करना सारी उम्र। फिर टेलीफोन नंबर देने चाहिए सी कि जां मुख्यमंत्री का चेहरा भगवंत मान नूं ऐलान देना चाहिए। लोटां नाल सरकार तो लोटां दे नाल ही राय ना बननी है जी, जो जे लोटां दी राय होएगी तो वह सब तो वधिया गल है साड़ी नज़र। होर लोकां नाल भी गल करांगे कि आखिर की करना चाहिए सी, किहदा नाम मुख्यमंत्री के तौर पर ऐलाना चाहिए और कि भगवंत मान डिजर्व करते या फिर नहीं करते। अजय कुमार, अजय जी ये दसो कि जो आम आदमी पार्टी ने फार्मूला लभ्या टैलीफोन के राही मुख्यमंत्री का नाम लभन लई कि वह ठीक है कि या फिर भगवंत मान नूं मुख्यमंत्री का चेहरा ला लेना चाहिए। वेखो जी ये जेडे भी फार्मूले लभदे पे ने इन्हां दे वास्ते बहुत वधिया ने, पर सानूं जनता नूं भी पुछना चाहिए वा कि सानूं जिहड़ा वा मुख्यमंत्री बनाउण दा चेहरा किहड़ा सही होना चाहिए। उन्होंने जनता नूं भी पुछिया टैलीफोन नंबर दे दिओ कहिंदे दसो किहनूं बनाईए। फार्मूला सही है ये अपने आप फैसला करना इन्हां दा जिहड़ा बहुत सही नहीं सानूं लगदा, जनता नूं पुछां जिहड़ा फोन नंबर लैके कि मुख्यमंत्री चेहरा किहड़ा होना चाहिए वा, जनता नूं भी एक मौका देना चाहिए वा कि तुहानूं किहड़ा चेहरा सही चाहिए वा। ये वक्ख वक्ख वर्ग के लोग सन वक्ख वक्ख राय दिती है, कईयों का कहना है कि पंजाब दे विच भगवंत मान ने पिछले लंबे समय तो काम किया है उसनू मुख्यमंत्री का चेहरा ऐलान देना चाहिए है। कुछ लोग उन्हां दी जीवन ते भी टिप्पणी करते हैं और कुछ आखते हैं कि जिहड़ा आम आदमी पार्टी ने फार्मूला लभिया कि लोग दसण मुख्यमंत्री का चेहरा किसनू ऐलानीए वह बिल्कुल ठीक है क्योंकि लोगों की राय के नाल ही मुख्यमंत्री का चेहरा ऐलाना चाहिए। कैमरामैन विक्की दे नाल स्क्रोल पंजाब लई नितिन लोथरा गुरदासपुर बटाला।